ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਗ੍ਰੀਨ ਵਿਊ ਪਾਰਕ ਅਤੇ ਜ਼ੂ ਦੀ ਸੈਰ ਕਰਾਵਾਂਗੇ। ਇਹ ਇੱਕ ਚੈਥਮ ਕੈਂਟ ਦਾ ਹੀ ਕਸਬਾ ਹੈ ਮੋਰਪੈਥ, ਜਿਹਦੇ ਵਿੱਚ ਸਥਿਤ ਹੈ। ਇੱਥੇ ਰਿਜਟਾਊਨ ਤੋਂ ਹੁੰਦੇ ਹੋਏ ਅਸੀਂ ਇਸ ਕਸਬੇ ਤੱਕ ਪਹੁੰਚਾਂਗੇ। ਤਕਰੀਬਨ 25 ਤੋਂ 30 ਮਿੰਟ ਦਾ ਸਮਾਂ ਜਿਹੜਾ ਹੈ ਉਹ ਲੱਗੇਗਾ ਔਰ ਅਸੀਂ ਇੰਨੇ ਸਮੇਂ ਤੋਂ ਬਾਅਦ ਜਿਹੜਾ ਹੈ ਇਸ ਪਾਰਕ ਦੇ ਵਿੱਚ ਜਿਹੜਾ ਹੈ ਉਹ ਪਹੁੰਚ ਜਾਵਾਂਗੇ। ਸੋ ਸਫ਼ਰ ਕਰਦੇ ਹੋਏ ਅਸੀਂ ਜਿਹੜਾ ਹੈ ਇਸ ਪਾਰਕ ਦੇ ਵਿੱਚ ਪਹੁੰਚ ਗਏ ਹਾਂ ਔਰ ਅੰਦਰ ਜਾਣ ਲਈ ਜਿਹੜਾ ਹੈ ਅਸੀਂ ਟਿਕਟ ਲੈ ਕੇ ਜਿਹੜਾ ਹੈ ਅੰਦਰ ਪ੍ਰਵੇਸ਼ ਕਰਾਂਗੇ। ਟਿਕਟ ਜਿਹੜੀ ਹੈ ਇੱਥੇ ਅਡਲਟ ਲਈ ਜਿਹੜਾ ਹੈ, ਵੱਡੇ ਬੰਦਿਆਂ ਲਈ ਜਿਹੜਾ ਹੈ $22 ਔਰ ਜਿਹੜੇ ਸੀਨੀਅਰ ਸਿਟੀਜ਼ਨ ਹੈ ਉਹਨੂੰ $20 ਤੇ ਬੱਚਿਆਂ ਲਈ ਜਿਹੜਾ $18 ਟਿਕਟ ਜਿਹੜੀ ਹੈ ਪਰ ਪਰਸਨ ਜਿਹੜੀ ਇੱਥੇ ਰੱਖੀ ਹੋਈ ਹੈ। ਸੋ ਅਸੀਂ ਅੰਦਰ ਪਹੁੰਚ ਗਏ ਹਾਂ ਔਰ ਅੰਦਰ ਜਾ ਕੇ ਜਿਹੜਾ ਹੈ ਅੱਗੇ ਤੁਹਾਨੂੰ ਜਿਹੜਾ ਹੈ ਵੱਖ-ਵੱਖ ਤਰ੍ਹਾਂ ਦੇ ਜਿਹੜੇ, ਕਿਉਂਕਿ ਇਹਦੇ ਵਿੱਚ ਤਕਰੀਬਨ 70 ਤੋਂ ਵੱਧ ਜਿਹੜੇ ਜਾਨਵਰ ਇਹਦੇ ਵਿੱਚ ਰੱਖੇ ਹੋਏ ਨੇ ਔਰ ਤੁਹਾਨੂੰ ਸਾਰੇ ਜਾਨਵਰਾਂ ਦੇ ਜਿਹੜੇ ਰੂਬਰੂ ਕਰਾਵਾਂਗੇ। ਉਹਨਾਂ ਦੀ ਨਾਂ ਵੀ ਜਿਹੜੇ ਆ ਮੋਹਰੇ ਪਲੇਟ ਦੇ ਉੱਤੇ ਲਿਖੀ ਹੋਈ ਹੈ, ਤੁਸੀਂ ਉਹ ਵੀ ਪੜ੍ਹ ਲੈਣਾ। ਤੇ ਅੱਗੇ ਜਿਹੜਾ ਹੈ ਪਾਰਕ ਦੇ ਵਿੱਚ ਤੁਹਾਨੂੰ ਜਿਹੜਾ ਵੱਖ-ਵੱਖ ਤਰ੍ਹਾਂ ਦੇ ਜਾਨਵਰ ਜਿਹੜੇ ਹੈ ਉਹ ਅੱਜ ਤੁਹਾਨੂੰ ਦਿਖਾਵਾਂਗੇ। ਇਹ ਜਿਹੜਾ ਪਾਰਕ ਹੈਗਾ 1983 ਦੇ ਵਿੱਚ ਐਜ਼ ਏ ਬਰਡ ਬਰੀਡਿੰਗ ਫੈਸਿਲਿਟੀ ਦੇ ਤੌਰ ਦੇ ਉੱਤੇ ਇਹਨੂੰ ਬਣਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਹੈ ਇਹਨੂੰ ਅੱਗੇ ਐਕਸਪੈਂਡ ਕਰਕੇ ਜਿਹੜਾ ਹੈ ਪੂਰੇ ਇੱਕ ਜੂ ਦੀ ਸ਼ੇਪ ਦੇ ਵਿੱਚ ਜਿਹੜਾ ਹੈ ਇਹਨੂੰ ਡਿਵੈਲਪ ਕੀਤਾ ਗਿਆ ਔਰ ਇਹ ਫੈਮਿਲੀ ਦੇ ਲਈ ਔਰ ਬੱਚਿਆਂ ਦੇ ਨਾਲ ਜਿਹੜਾ ਹੈ ਇੱਕ ਬਹੁਤ ਵਧੀਆ ਆਪਣਾ ਟਾਈਮ ਸਪੈਂਡ ਕਰਨ ਲਈ ਜਿਹੜਾ ਹੈ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ। ਸੰਨ 2022 ਦੇ ਵਿੱਚ ਜਿਹੜਾ ਹੈ ਇਸ ਨੂੰ ਇੱਕ ਹੋਰ ਕਿਸੇ ਬੰਦੇ ਵੱਲੋਂ ਜਿਹੜਾ ਹੈ ਉਹ ਖਰੀਦ ਲਿਆ ਗਿਆ ਔਰ ਹੁਣ ਉਸ ਵੱਲੋਂ ਜਿਹੜਾ ਇਹਨੂੰ ਫਰਦਰ ਹੋਰ ਐਕਸਟੈਂਡ ਜਿਹੜਾ ਕੀਤਾ ਜਾ ਰਿਹਾ ਹੈ। ਸੋ ਇਹਦੇ ਵਿੱਚ ਤਕਰੀਬਨ 70 ਤੋਂ ਵੱਧ ਜਿਹੜੀ ਹੈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਜਾਨਵਰ ਹੈ ਉਹਨਾਂ ਦੀਆਂ ਜਿਹੜੀਆਂ ਇੱਥੇ ਕਿਸਮਾਂ ਸਾਨੂੰ ਦੇਖਣ ਨੂੰ ਮਿਲ ਸਕਦੀਆਂ, ਜਿਹਦੇ ਵਿੱਚ ਟਾਈਗਰ ਵੀ ਨੇ, ਸ਼ੇਰ ਵੀ ਨੇ, ਜੈਬਰਾ, ਕੈਂਗਰੂ ਔਰ ਬਾਕੀ ਬੰਦਰ ਕਈ ਤਰ੍ਹਾਂ ਦੇ ਨਾਲ ਹੈ, ਤੋਤੇ ਹੈਗੇ ਹੈ, ਉਹ ਕਈ ਤਰ੍ਹਾਂ ਰੀਂਗਣ ਵਾਲੇ ਜਾਨਵਰ ਹੈ, ਬੱਕਰੀਆਂ, ਭੇਡਾਂ, ਹੋਰ ਕਈ ਤਰ੍ਹਾਂ ਦੇ ਜਾਨਵਰ ਜਿਹੜੇ ਹੈ ਇੱਥੇ ਤੁਸੀਂ ਦੇਖ ਸਕਦੇ ਹੋ। ਸੋ ਇਹਦੇ ਵਿੱਚ ਇੱਕ ਹੋਰ ਹੈ, ਇੱਥੇ ਇੱਕ ਬੜੀ ਵੱਡੀ ਪਲੇਗਰਾਊਂਡ ਵੀ ਬਣਾਈ ਹੋਈ ਹੈ ਜਿਹਦੇ ਵਿੱਚ ਬੱਚੇ ਜਿਹੜੇ ਹੈ ਉਹ ਖੇਲ ਸਕਦੇ ਨੇ ਔਰ ਹੋਰ ਕਈ ਤਰ੍ਹਾਂ ਦੇ ਜਿਹੜੇ ਪਿਕਨਿਕ ਦੇ ਤੌਰ 'ਤੇ ਬਾਰਬੇਕਿਊ ਵੀ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ। ਇੱਕ ਰੈਸਟੋਰੈਂਟ ਵੀ ਛੋਟਾ ਜਿਹਾ ਹੈਗਾ ਹੈ ਔਰ ਉਹਦੇ ਵਿੱਚ ਤੁਹਾਨੂੰ ਬਰਗਰ, ਪੀਜ਼ਾ, ਹੋਰ ਤਰ੍ਹਾਂ ਦੇ ਰੈਪ ਵਗੈਰਾ ਜਿਹੜੇ ਉਹ ਤੁਸੀਂ ਲੈ ਸਕਦੇ ਹੋ। ਸੋ ਇਹ ਤਕਰੀਬਨ ਮਈ ਤੋਂ ਲੈ ਕੇ ਅਕਤੂਬਰ ਤੱਕ ਜਿਹੜਾ ਕੰਮ ਕਰਦਾ ਹੈ। ਸਵੇਰੇ 9 ਵਜੇ ਤੋਂ ਲੈ ਕੇ 7 ਵਜੇ ਤੱਕ ਜਿਹੜਾ ਹੈ ਸਮਰ ਸੀਜ਼ਨ ਦੇ ਵਿੱਚ ਖੁੱਲ੍ਹਦਾ ਹੈ ਅਤੇ ਸਪਰਿੰਗ ਸੀਜ਼ਨ ਦੇ ਵਿੱਚ ਜਿਹੜਾ ਹੈ 9 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜਾ ਹੈ ਇਹਦੇ ਵਿੱਚ ਤੁਸੀਂ ਆ ਕੇ ਇੱਥੇ ਆਨੰਦ ਮਾਣ ਸਕਦੇ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ। ਸੋ ਆਓ ਮੈਂ ਹੁਣ ਤੁਹਾਨੂੰ ਜਿਹੜਾ ਹੈ ਬਾਕੀ ਜੂ ਦਾ ਜਿਹੜਾ ਇੱਕ ਚੱਕਰ ਲਗਵਾਵਾਂ ਔਰ ਤੁਸੀਂ, ਮੈਨੂੰ ਆਸ ਹੈ ਕਿ ਤੁਸੀਂ ਵੱਖ-ਵੱਖ ਜਾਨਵਰਾਂ ਦੇਖ ਕੇ ਜਿਹੜਾ ਪੂਰਾ ਤੁਹਾਨੂੰ ਆਨੰਦ ਆਏਗਾ। ਆਓ ਆਪਾਂ ਇਸ ਜੂ ਦਾ ਇੱਕ ਜਿਹੜਾ ਚੱਕਰ ਲਗਾਈਏ।
ਸੋ ਇਹ ਸੀ ਮੇਰਾ ਅੱਜ ਦਾ ਵੀਡੀਓ। ਮੈਨੂੰ ਆਸ ਹੈ ਕਿ ਤੁਹਾਨੂੰ ਅੱਜ ਦਾ ਵੀਡੀਓ ਜ਼ਰੂਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਹੈ ਤਾਂ ਮੇਰਾ ਚੈਨਲ ਜਿਹੜਾ ਹੈ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਹੈ ਉਹ ਮੇਰੇ ਇਸ ਚੈਨਲ ਦੇ ਉੱਤੇ ਜ਼ਰੂਰ ਛੱਡ ਕੇ ਜਾਣਾ, ਤਾਂ ਕਿ ਅੱਗੇ ਲਈ ਜਿਹੜਾ ਹੈ ਹੋਰ ਵਧੀਆ ਜਿਹੜੇ ਕੰਟੈਂਟ ਲੈ ਕੇ ਤੁਹਾਡੇ ਸਾਹਮਣੇ ਆ ਸਕਾਂ। ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਤੇ ਰੱਬ ਰਾਖਾ।